सारे सत श्री अकाल जी। अज मैं तुहानू आ वाली कैप बनाउणी दसन लगी हाँ। ये भी मेरे अपने व्यूवर जिन्होंने मैनू पिक भेजी तो मैं बना के तुहानू हुण दसदी आपां इहनू किवें बनावांगे। ये मैं छोटी जी बना के तुहानू दसूंगी आ वाली। जिवें आपां वड्डी कैप बनाउणी, नाप मैं तुहानू नाल नाल इहदा दे दूंगी। ये जिहड़ी हुण मैं छोटी कैप बनाउण लगी हाँ उहदे वास्ते मैं 20 फंदे पाए आ सिलाई ते। जिहड़ी आपां वड्डी कैप बनाउणी आ इहदे वास्ते आपां 30 फंदे पावांगे। 30 फंदिआं तों वध नहीं पाउणी। 30 ਫੰਦਿਆਂ ਦੇ ਵਿੱਚ ਆਪਣੀ ਵੱਡੀ ਜਿਹੜੀ ਕੈਪ ਬਣ ਕੇ ਤਿਆਰ ਹੋ ਜੂਗੀ। ਹੁਣ ਮੈਂ ਤੁਹਾਨੂੰ ਦੱਸਦੀ ਆਪਾਂ ਇਹਨੂੰ ਬਣਾਉਣਾ ਕਿਵੇਂ ਆ। ਆ 20 ਫੰਦੇ ਪਾਏ ਸਿੰਪਲ ਖਾਲੀ ਧਾਗੇ ਸਿੰਗਲ ਧਾਗੇ ਨਾਲ ਹੀ ਆਪਾਂ ਜਿਹੜੇ ਫੰਦੇ ਪਾਉਣੇ ਆ। ਪਹਿਲੀ ਸਿਲਾਈ ਆਪਣੀ, ਪਹਿਲੀ ਸਿਲਾਈ ਤੋਂ ਹੀ ਆਪਾਂ ਇੱਥੋਂ ਸ਼ੁਰੂ ਤੋਂ ਪਹਿਲਾਂ 2 ਫੰਦੇ ਚੁੱਕ ਲਾਂਗੇ। 2 ਦਾ 1 ਕਰਤਾ, ਪੂਰੀ ਸਿਲਾਈ ਆਪਾਂ ਸਿੱਧੀ ਬਣਾਵਾਂਗੇ। ਇਹ ਮੇਰੇ ਤੋਂ ਹੈਗੇ 20 ਫੰਦੇ ਪਾਏ ਮੈਂ, 22 ਫੰਦੇ ਹੀ। ਇੱਕ ਫੰਦਾ ਇੱਥੋਂ ਆਪਾਂ ਘਟਾ ਤਾ, ਇਹ ਆਪਣੇ ਕੋਲ 21 ਫੰਦੇ ਰਹਿ ਗਏ। ਹੁਣ ਆ 21 ਵਾਲੇ ਫੰਦੇ ਦੇ ਵਿੱਚੋਂ ਆਪਾਂ ਫਿਰ ਇੱਥੋਂ ਫੰਦਾ ਜਿਹੜਾ ਇੱਥੋਂ ਵਧਾ ਦਾਂਗੇ। ਇਹ ਹੁਣ 22 ਦੇ 22 ਫੰਦੇ ਆਪਣੇ ਕੋਲ ਰਹਿ ਗਏ। 22 ਫੰਦੇ ਮੈਂ ਪਾਏ ਸੀ, ਇੱਥੋਂ ਆਪਾਂ ਫੰਦਾ ਘਟਾ ਤਾ, ਇੱਥੇ ਆਪਾਂ ਆਣ ਕੇ ਵਧਾ ਤਾ। ਹੁਣ ਉਲਟੀ ਸਿਲਾਈ ਆਪਾਂ ਪੂਰੀ ਉਲਟੀ ਬਣਾਵਾਂਗੇ। ਉਲਟੀ ਸਿਲਾਈ 'ਚ ਆਪਾਂ ਕੋਈ ਫੰਦਾ ਘਟਾਇਆ ਨਹੀਂ, ਕੋਈ ਵਧਾਇਆ ਨਹੀਂ। ਹੁਣ ਸਿੱਧੀ ਸਿਲਾਈ 'ਤੇ ਆ ਗਏ। ਸਿੱਧੀ ਸਿਲਾਈ 'ਤੇ ਫਿਰ ਆਪਾਂ ਇੱਥੋਂ 1 ਅਤੇ 2 ਕਰ ਦਾਂਗੇ। ਬਾਕੀ ਸਾਰੀ ਸਿੱਧੀ ਸਿਲਾਈ ਬਣਾਵਾਂਗੇ। ਹੁਣ ਲਾਸਟ ਵਾਲਾ ਜਿਹੜਾ ਫੰਦਾ ਰਹਿ ਗਿਆ ਇੱਥੇ ਫਿਰ ਆਪਾਂ ਇਹਨਾਂ ਤੋਂ 1 ਤੋਂ 2 ਕਰ ਦਾਂਗੇ। ਇੱਥੇ ਆਪਾਂ 2 ਫੰਦਿਆਂ ਤੋਂ 1 ਫੰਦਾ ਕੀਤਾ ਸੀ, ਇੱਧਰੋਂ ਫੰਦਾ ਆਪਣਾ ਘੱਟ ਗਿਆ, ਇੱਥੇ ਫਿਰ ਆਪਣਾ ਫੰਦਾ ਜਿਹੜਾ ਵੱਧ ਗਿਆ। ਫੰਦੇ ਆਪਣੇ ਕੋਲ ਉਨੇ ਹੀ ਰਹਿਣੇ ਜਿੰਨੇ ਆਪਾਂ ਪਾਏ ਆ। ਇਹ ਮੈਂ ਛੋਟੀ ਕੈਪ ਬਣਾਉਣ ਲੱਗੀ, ਇਹਦੇ ਮੈਂ 22 ਫੰਦੇ ਪਾਏ ਆ। ਵੱਡੀ ਕੈਪ ਜਿਹੜੀ ਆਪਾਂ ਬਣਾਉਣੀ ਆ, ਫੁੱਲ ਸਾਈਜ਼ ਕੈਪ ਜਿਹੜੀ ਆਪਾਂ ਬਣਾਵਾਂਗੇ, 30 ਫੰਦਿਆਂ ਦੇ ਵਿੱਚ ਆਪਣੀ ਬਣ ਕੇ ਤਿਆਰ ਹੋ ਚੁੱਕੀ। ਜੇ ਤੁਸੀਂ 7-8 ਸਾਲ ਦੇ ਬੱਚੇ ਦੀ ਬਣਾਉਣੀ ਆ ਉਹਦੇ ਵਾਸਤੇ ਤੁਸੀਂ 25 ਫੰਦੇ ਪਾ ਸਕਦੇ ਹੋ। ਇਹ ਵੇਖੋ ਆਪਣੀਆਂ 4 ਸਿਲਾਈਆਂ ਬਣ ਗਈਆਂ, 1 ਸਿੱਧੀ, 1 ਉਲਟੀ, 1 ਸਿੱਧੀ, 1 ਉਲਟੀ। ਹੁਣ ਆਪਾਂ 5ਵੀਂ ਸਿਲਾਈ 'ਤੇ ਆ ਗਏ। 5ਵੀਂ ਸਿਲਾਈ 'ਤੇ ਆਪਾਂ ਇੱਧਰੋਂ ਉਲਟੀ ਬਣਾਵਾਂਗੇ। ਇੱਥੇ ਫਿਰ ਆਪਾਂ 2 ਦਾ 1 ਕਰ ਦਾਂਗੇ ਇੱਧਰ, ਇੱਧਰੋਂ ਸਾਰੀ ਸਿਲਾਈ ਆਪਣੀ ਉਲਟੀ ਬਣੂੰਗੀ। ਇੱਥੇ ਇੱਥੇ ਆਪਾਂ 2 ਦਾ 1 ਕੀਤਾ ਹੈ, ਇੱਥੇ ਆਪਾਂ ਫਿਰ ਫੰਦਾ ਜਿਹੜਾ ਵਧਾ ਲਾਂਗੇ। ਇਸ ਤਰੀਕੇ ਹੁਣ ਇੱਧਰੋਂ ਆਪਣੀ ਇਹ ਸਿਲਾਈ ਸਿੱਧੀ ਬਣ ਜੂਗੀ। ਕਿ 4 ਸਿਲਾਈਆਂ ਆਪਾਂ ਉੱਧਰ ਨੂੰ ਉਲਟੀਆਂ ਸਿੱਧੀਆਂ ਬਣਾਉਣੀਆਂ, 4 ਸਿਲਾਈਆਂ ਆਪਾਂ ਉੱਧਰ ਨੂੰ ਬਣਾਉਣੀਆਂ।
ਬਹੁਤ ਹੀ ਸੌਖੀ ਜਿਹੜੀ ਕੈਪ ਬਣ ਕੇ ਤਿਆਰ ਹੁੰਦੀ ਹੈ ਅਤੇ ਬਹੁਤ ਹੀ ਵਧੀਆ ਬਣਦੀ ਹੈ। ਇਹ 6 ਸਿਲਾਈਆਂ ਆਪਣੀਆਂ ਬਣ ਗਈਆਂ। 7ਵੀਂ ਸਿਲਾਈ 'ਤੇ ਆਪਾਂ ਆ ਗਏ, ਫਿਰ ਇੱਧਰ ਨੂੰ ਉਲਟੀ ਸਿਲਾਈ ਬਣੂੰਗੀ, ਇੱਥੋਂ ਆਪਾਂ 2 ਦਾ 1 ਹੀ ਕਰਨਾ ਵਾ। ਇਹ ਤੁਸੀਂ ਹਮੇਸ਼ਾ ਧਿਆਨ ਰੱਖਣਾ ਕਿ ਸ਼ੁਰੂ ਵਾਲੇ ਪਾਸਿਓਂ ਆਪਾਂ 2 ਦਾ 1 ਕਰਨਾ ਹੈ। ਹੁਣ ਆਪਾਂ ਲਾਸਟ 'ਤੇ ਆ ਗਏ, ਲਾਸਟ 'ਤੇ ਇੱਥੇ 1 ਤੋਂ 2 ਫੰਦੇ ਕਰ ਦਾਂਗੇ। ਇਹ ਆਪਣੀ ਇਸ ਤਰੀਕੇ ਜਿਹੜੀ ਬਣਦੀ ਜਾਊਗੀ। ਇੱਧਰੋਂ ਆਪਣੇ ਫੰਦੇ ਇੰਝ ਘੱਟਦੇ ਜਾਣੇ ਆ, ਇੱਧਰੋਂ ਆਪਣੇ ਫੰਦੇ ਵੱਧਦੇ ਜਾਣੇ ਆ। 8ਵੀਂ ਸਿਲਾਈ ਫਿਰ ਆਪਣੀ ਇੱਧਰੋਂ ਸਿੱਧੀ ਬਣੂੰਗੀ। ਇਹੀ 8 ਸਿਲਾਈਆਂ ਨੂੰ ਆਪਾਂ ਬਣਾਉਂਦੇ ਜਾਣਾ ਵਾ। ਆ ਇੱਧਰੋਂ ਵੇਖੋ, ਆ 4 ਸਿੱਧੀਆਂ ਇੱਥੇ ਆ ਗਈਆਂ, ਆ ਉਲਟੀਆਂ ਆ ਗਈਆਂ ਇੱਧਰਲੇ ਪਾਸੇ, ਆ ਇੱਧਰੋਂ ਉਲਟੀਆਂ ਆ ਗਈਆਂ, ਸਿੱਧੀਆਂ ਆ ਗਈਆਂ। ਹੁਣ ਫਿਰ ਮੈਂ ਇਹਦੇ ਉੱਪਰ ਆ 2 ਦਾ 1 ਕਰੂੰਗੀ ਇੱਧਰੋਂ। ਇੱਧਰਲੇ ਪਾਸਿਓਂ ਮੈਂ ਫੰਦੇ ਘਟਾਉਂਦੀ ਜਾਊਂਗੀ, ਇੱਥੇ ਮੈਂ ਫੰਦੇ ਵਧਾਉਂਦੀ ਜਾਊਂਗੀ। ਇਹੀ 8 ਸਿਲਾਈਆਂ ਨੂੰ ਬਾਰ ਬਾਰ ਰਿਪੀਟ ਕਰਕੇ ਇੱਕ ਆਪਾਂ ਪੱਟੀ ਤਿਆਰ ਕਰਦੇ, ਮੈਂ ਤਿਆਰ ਕਰਕੇ ਫਿਰ ਤੁਹਾਨੂੰ ਦਿਖਾਉਂਦੀ ਹਾਂ। ਆ ਵੇਖੋ, ਇਸ ਤਰੀਕੇ ਆ ਜਿਹੜੀ ਮੈਂ ਪੱਟੀ ਬਣਾ ਲਈ ਆ। ਇਹ ਪੱਟੀ ਜਿਹੜੀ ਮੇਰੀ ਬਣੀ ਹੋਈ ਆ, ਇਹਨੂੰ ਆਪਾਂ ਥੋੜ੍ਹਾ ਜਿਹਾ ਇੰਝ ਖਿੱਚ ਕੇ ਨਾਪ ਲਵਾਂਗੇ। ਇਹ 8.5 ਦੇ ਕਰੀਬ ਜਿਹੜੀ ਮੇਰੀ ਪੱਟੀ ਬਣ ਕੇ ਤਿਆਰ ਹੋਈ ਹੈ। ਆ ਵੇਖੋ ਇੰਝ। ਹੁਣ ਇਹ ਮੈਂ ਤੁਹਾਨੂੰ ਦੱਸਦਾ ਕਿ ਤੁਸੀਂ ਬੱਚੇ ਦੇ ਸਿਰ ਦਾ ਨਾਪ ਕਿਸ ਤਰੀਕੇ ਲੈਣਾ ਵਾ। ਜਿਵੇਂ ਆ ਵੇਖੋ, ਬੱਚੇ ਦੇ ਸਿਰ ਦਾ ਤੁਸੀਂ ਇੰਝ ਨਾਪ ਲੈਣਾ ਵਾ, ਇੰਝ। ਆ ਹੁਣ ਇਹਦਾ 15 ਇੰਚ ਆਉਂਦਾ ਪਿਆ ਵਾ। 15 ਨਹੀਂ, 14.5 ਲਾਓਗੇ, ਪੂਰਾ ਪੂਰਾ ਆਪਾਂ ਬਿਲਕੁਲ ਖਿੱਚ ਕੇ ਲੈਣਾ ਵਾ। ਜਿੰਨਾ ਵੀ ਨਾਪ ਹੋਊਗਾ ਓਨੀ ਤੁਸੀਂ ਪੱਟੀ ਜਿਹੜੀ ਬਣਾ ਕੇ ਤਿਆਰ ਕਰਨੀ ਆ। ਹੁਣ ਇਹ ਤਾਂ ਮੈਂ ਛੋਟੀ ਜਿਹੀ ਕੈਪ ਬਣਾਉਣ ਲੱਗੀ, ਬਿਲਕੁਲ ਛੋਟੀ ਜਿਹੀ, ਅਤੇ ਇਹ ਮੈਂ ਇੰਨੀ ਕੈਪ ਬਣਾਉਂਗੀ। ਹੁਣ ਇਹ ਮੈਂ 8.5 ਇੰਚ ਮੇਰੀ ਬਣ ਗਈ ਆ। ਇਹਨੂੰ ਹੁਣ ਆ ਜਿਹੜੇ ਫੰਦੇ ਆਪਾਂ ਜਿਹੜੇ ਬੰਦ ਕਰ ਦਾਂਗੇ। ਇੱਕ ਗੱਲ ਦਾ ਹੋਰ ਧਿਆਨ ਰੱਖਣਾ, ਜਦੋਂ ਆਪਾਂ ਥੱਲਿਓਂ ਸਟਾਰਟ ਕੀਤੀ ਸੀ ਉਦੋਂ ਆਪਾਂ ਨੀਆਂ ਸਿੱਧੀਆਂ ਸਿੱਧੀਆਂ ਸਿਲਾਈਆਂ ਆਈਆਂ ਵਾ, ਜਦੋਂ ਵੀ ਆਪਾਂ ਪੱਟੀ ਖਤਮ ਕਰਨੀ ਆ ਉੱਪਰ ਆਪਣੀਆਂ ਉਲਟੀਆਂ ਸਿਲਾਈਆਂ ਆਉਣੀਆਂ ਚਾਹੀਦੀਆਂ ਵਾ। ਹੁਣ ਆਪਾਂ ਇਹ ਜਿਹੜੀ ਆ ਇਹਨੂੰ ਬੰਦ ਕਰ ਦਿੰਦੇ ਹਾਂ। ਜਿੰਨੇ ਫੰਦੇ ਆਪਣੇ ਹੈਗੇ ਸਾਰਿਆਂ ਨੂੰ ਆਪਾਂ ਇਸ ਤਰੀਕੇ ਬੰਦ ਕਰ ਦਿੰਦੇ ਹਾਂ। ਆਪਾਂ ਇਹ ਫੰਦੇ ਬੰਦ ਕਰਕੇ ਮੈਂ ਸਾਰੇ ਫੰਦੇ ਜਿਹੜੇ ਬੰਦ ਕਰ ਲਏ ਆ।
हुण इह लास्ट वाले फंदे नूं आपां बंद नहीं करांगे। हुण आ जिहड़ी अपनी चीज़ इत्थों आपां जिहड़े आ फंदे चुकांगे, आ जिहड़ा हैगी आ इत्थों हुण फंदे चुकने किवें, जिवें जिवें आपां फंदे एक एक घटाया वा उवें आपां एक एक फंदा जिहड़ा वा चुकदे जाणा वा। हर आ एक लाइन चों अपने दो फंदे आउणे चाहीदे आ, जिथों जिथों आपां फंदे घटाए आ। आ वेखो जिवें हुण मेरा एक फंदा इत्थों घटिया, एक इत्थों घटिया, जिथों जिथों आपां फंदे घटाए वधाए आ उत्थों एक एक फंदा आपां जिहड़ा वा चुकना है। फिर अपने बिल्कुल लैम बराबर दे फंदे चुके जाणगे, तो इहदे विच कोई गिनती नहीं होगी फंदियां दी कि अपने किन्ने चुके गए किन्ने नहीं, क्यों ये अपनी पट्टी दे लंबाई दे हिसाब नाल फंदे जिहड़े चुके जाने आ। जिन्नी तुहाडी पट्टी की लंबाई होगी उस हिसाब नाल अपने फंदे वध घट जिहड़े आ होणगे। ये बहुत ही सौखे ते वधिया तरीके नाल जिहड़ी कैप बन के तैयार हुंदी है। देखो इत्थे लास्ट आ गया मेरा, इत्थों तक मैं फंदे जिहड़े चुक ले। ये मेरे 1 2 3 4 5 6 7 8 9 10 11 12 13 14 15 30 फंदे चुके गए मेरे। हुण इन्हां नूं आपां 4-5 सिलाइयां जिहड़ियां उल्टियां सिद्धियां इस तरीके बनावांगे, कोई फंदा वधाउणा घटाउणा नहीं है। 4 सिलाइयां मैं इस तरीके बनाऊंगी, इधरों उल्टी सिलाई बन गई अपनी, ये मैं कैप के हिसाब नाल मेरी छोटी जी कैप है, मैं 4 सिलाइयाँ बनाऊंगी। तुम इतने जड़िया वा 8-10 सिलाइया बना सकते हो, जे 5-6 साल के बच्चे की बनाते पे हो फिर 8-10 सिलाइया बना लो, जे तुम वड्डी कैप बनाते पे हो उत्थे 15-20 सिलाइया जड़िया बना सकते हो, फिर आप जी कटाई पावांगे। देखो इस तरीके ना मैं प्लेन बनाती पई हाँ। ये मैं 4 सिलाइयाँ बना के फिर के तुहानू दिखाउनी आ। आ वेखो मैं इस तरीके 5-6 सिलाइयाँ जिहड़ियां बना लईआं वा। हुण आपां कटाई पावांगे, एक फंदा उण के 2 दा एक कीता, फिर मैं 3 फंदे उण के फिर 2 दा एक करूँगी, फिर 3 फंदे उण के 2 दा एक करूँगी। इस तरीके मैं पूरी सिलाई जिहड़ी कंप्लीट करूँगी, 3 फंदिया बाद 2 दा एक करूँगी। उल्टी सिलाई आपां उल्टी प्लेन बनावांगे, इहदे विच आपां कोई फंदा नहीं घटाउणा। ਹੁਣ ਆਪਾਂ ਸਿੱਧੀ ਸਿਲਾਈ 'ਤੇ ਆ ਗਏ।
अगे आप एक फंदा घटा के तीन फंदे होंगे ही हूँ आप एक फंदा घटा के दो फंदे बनाएंगे दो हर दो फंद तो बाद आप जो फंदा घटावे हूँ आप दो दो फंदिया का एक एक फंदा कर देंगे हूँ आ जिहड़े अपने फंदे बच गए है इन्हां नूं आपां इदा सूई लैके एक बारी फंदे जड़े है सूई च परो लांगे जिन्ने भी उत्ते तुहाडे फंदे बजन उन्होंने इस तरीके आप सूई च परो लेना वा हुण ये अपने आ उपरली चीज़ अपनी बन के तैयार होगी कैप की सिलाई हुण आप इस तरीके करनी है नीचे इत्थे तुसीं चाहे तो बार्डर बना सकते हो चाहे तो जिहड़ी क्रोशिए की बीडिंग कर सकते हो मैं क्रोशिए की बीडिंग करके तुहानूं दिखाऊंगी पहला मैं तुहानूं सिलाई करके विखाउनी आ पहला आपां आ जिहड़ी चीज़ इन्नी पूरी चीज़ सीवांगे जे तुसीं इस तरीके आ जिहड़ा अगे बार्डर बनिया है आ वेखो इदा बनाउणा वा फिर सिलाई करन तो पहलां जिवें आपां इधर फंदे चुके ही उवें ही आपां इधरों फंदे चुक के ते जिहड़ियां अठ सिलाइयां बनावांगे उल्टियां उल्टियां जे तुसीं बार्डर इदा नहीं बनाउणा ते आपां क्रोशिए दी बीडिंग भी इहदे अगे जिहड़ी कर सकदे हां ओह जिवें तुहानूं सौखा लगे तुसीं उस तरीके कर सकदे हो हुण आपां इहदी सिलाई इस तरीके करांगे इत्थों आ कोने नाल इंज कोना मिला के आ वेखो इह सिलाई है बिल्कुल बरीक बरीक जिहड़ी करनी है जे तुहानूं सूई नाल फंदे सीने आउंदे अगे मैं अपने चैनल ते वीडियो अपलोड कीती है तुसीं उस तरीके भी जिहड़े फंदे है बंद कर सकदे हो बिल्कुल जेड़ा मेरा पूरा पूरा आया वा दोनों साइडा तो
ਇੱਥੇ ਆਪਾਂ ਇਹਨੂੰ ਥੋੜ੍ਹਾ ਜਿਹਾ ਪੱਕਾ ਕਰ ਲਾਂਗੇ। ਵੇਖੋ ਇਸ ਤਰੀਕੇ ਆਪਣੀ ਇਹ ਜਿਹੜੀ ਕੈਪ ਬਣ ਕੇ ਤਿਆਰ ਹੋ ਗਈ। ਹੁਣ ਇੱਥੇ ਜਿਹੜੀ ਆ ਮੈਂ ਤੁਹਾਨੂੰ ਬੀਡਿੰਗ ਕਰਕੇ ਵਿਖਾਉਂਦੀ ਹਾਂ। ਆਪਾਂ ਆਹੀ ਧਾਗਾ ਲਵਾਂਗੇ, ਇਹਦੇ ਨਾਲ ਥੋੜ੍ਹਾ ਧਾਗਾ ਹੋਰ ਲਾ ਲਾਂਗੇ। ਐਂ ਜਿਹਦੇ ਨਾਲ ਜਿਹੜੀ ਹੈ ਬਿਲਕੁਲ ਅੱਗੋਂ ਵਧੀਆ ਜੀ ਬਣ ਜੂਗੀ ਆਪਣੀ ਕੈਪ। ਵੇਖੋ ਇਸ ਤਰੀਕੇ ਆਪਾਂ ਜਿਹੜੀ ਬੀਡਿੰਗ ਕਰਕੇ ਤਿਆਰ ਕਰ ਲਈ। ਤੁਸੀਂ ਜਿਹੜੇ ਮਰਜ਼ੀ ਡਿਜ਼ਾਈਨ ਦੀ ਜਿਹੜੀ ਵੀ ਤੁਹਾਨੂੰ ਬੀਡਿੰਗ ਕਰਨੀ ਆਉਂਦੀ ਤੁਸੀਂ ਉਸ ਤਰੀਕੇ ਉੱਤੇ ਬੀਡਿੰਗ ਜਿਹੜੀ ਕਰ ਸਕਦੇ ਹੋ। ਮੈਂ 2-3 ਤਰ੍ਹਾਂ ਦੀ ਆਪਣੀ ਚੈਨਲ 'ਤੇ ਜਿਹੜੀ ਬੀਡਿੰਗ ਕਰਨ ਦੇ ਤਰੀਕੇ ਅਪਲੋਡ ਕੀਤੇ ਹੋਏ ਆ। ਬਸ ਆਪਣੀ ਇਹ ਜਿਹੜੀ ਕੰਪਲੀਟ ਹੋ ਚੱਲੀ ਹੈ। ਹੁਣ ਆਪਣੀ ਇਹ ਜਿਹੜੀ ਸਾਰੀ ਬੀਡਿੰਗ ਹੋ ਕੇ ਤਿਆਰ ਹੋ ਗਈ। ਇਹਨੂੰ ਹੁਣ ਆਪਾਂ ਇੱਥੇ ਅੰਦਰ ਨੂੰ ਧਾਗੇ ਨੂੰ ਕਰ ਦਾਂਗੇ। ਆਹ ਵੇਖੋ ਆਹ ਇਸ ਤਰੀਕੇ ਆਪਣੀ ਕੈਪ ਜਿਹੜੀ ਬਣ ਕੇ ਤਿਆਰ ਹੋ ਗਈ। ਉੱਪਰੋਂ ਵੇਖੋ ਐਂ ਬਿਲਕੁਲ ਗਲਾਈ ਦੀ ਆਈ ਹੈ ਅਤੇ ਨੀਚੇ ਆਪਣੀ ਆ ਜਿਹੜੀ ਇਸ ਤਰੀਕੇ ਇਹਨੂੰ ਹੁਣ ਆਪਾਂ ਪਾ ਕੇ ਐਂ ਜਿਹਨੂੰ ਫੋਲਡ ਵੀ ਤੁਸੀਂ ਕਰ ਸਕਦੇ ਹੋ। ਜਿਵੇਂ ਵੀ ਤੁਹਾਨੂੰ ਵਧੀਆ ਲੱਗੇ ਉਵੇਂ ਤੁਸੀਂ ਇਹਨੂੰ ਕੈਪ ਨੂੰ ਜਿਹੜੀ ਆ ਪਾ ਕੇ ਪਾ ਸਕਦੇ ਹੋ। ਅਤੇ ਮੈਂ ਬਿਲਕੁਲ ਛੋਟੀ ਜਿਹੀ ਬਣਾਈ ਹਾਂ। ਹੁਣ ਇਹਦੇ ਵਿੱਚ ਮੈਂ ਪੂਰਾ ਤੁਹਾਨੂੰ ਨਾਪ ਲੈਣ ਦਾ ਤਰੀਕਾ ਵੀ ਦੱਸਤਾ ਵਾ, ਇੱਥੋਂ ਫੰਦੇ ਚੁੱਕਣ ਦਾ ਤਰੀਕਾ ਦੱਸਤਾ ਹੈ, ਅੱਗੋਂ ਜੇ ਆ ਮੈਂ ਬੀਡਿੰਗ ਕਰਕੇ ਵੀ ਦਿਖਾਤੀ ਆ, ਜੇ ਤੁਸੀਂ ਅੱਗੋਂ ਸਿਲਾਈਆਂ ਦਾ ਜਿਹੜਾ ਬਾਰਡਰ ਬਣਾਉਣਾ ਵਾ ਉਹ ਵੀ ਮੈਂ ਤੁਹਾਨੂੰ ਤਰੀਕਾ ਦੱਸਤਾ ਵਾ ਕਿ ਆਪਾਂ ਇੱਥੇ ਸਿਲਾਈਆਂ ਦਾ ਬਾਰਡਰ ਕਿਵੇਂ ਬਣਾਵਾਂਗੇ। ਛੋਟੇ ਬੱਚੇ ਦੀ ਜਿਹੜੀ ਬਣਾਉਣੀ ਆ ਇਹ ਮੈਂ ਜੇ ਇਹਨੂੰ ਆਪਾਂ ਹੋਰ ਥੋੜ੍ਹੀ ਵੱਡੀ ਬਣਾਉਂਦੇ ਪੱਟੀ ਮੈਂ ਵੱਡੀ ਬਣਾ ਲੈਂਦੀ, ਇਹ ਮੇਰੀ 1.5-2 ਸਾਲ ਦੇ ਬੱਚੇ ਦੀ ਜਿਹੜੀ ਬਣ ਕੇ ਤਿਆਰ ਹੋ ਜਾਣੀ ਸੀ। 1.5-2 ਸਾਲ ਦੇ ਬੱਚੇ ਵਾਸਤੇ ਤੁਸੀਂ 22 ਫੰਦੇ ਪਾਉਣੇ ਆ, 4-5 ਸਾਲ ਦੇ ਬੱਚੇ ਵਾਸਤੇ 25 ਫੰਦੇ ਪਾਉਣੇ ਆ, ਜਿਹੜੀ ਆਪਾਂ ਫੁੱਲ ਸਾਈਜ਼ ਦੀ ਬਣਾਉਣੀ ਉਹਦੇ ਵਾਸਤੇ ਆਪਾਂ 30 ਫੰਦੇ ਆ ਵਾਲੇ ਪਾਉਣੇ ਆ। ਬਾਕੀ ਆ ਜਿਹੜੀ ਆਪਾਂ ਸਾਰੀ ਆ ਜਿਹੜੀ ਪੱਟੀ ਬਣਾਉਣੀ ਆ ਇਹ ਆਪਣੇ ਆਪਾਂ ਆਪਣੇ ਸਿਰ ਦੇ ਹਿਸਾਬ ਨਾਲ ਬਣਾਉਣੀ ਆ ਕਿ ਆਪਣਾ ਜੋ ਜਿੰਨੀ ਵੀ ਗਲਾਈ ਆਊਗੀ ਉਹ ਇੰਚੀ ਟੇਪ ਨਾਲ ਨਾਪ ਕੇ ਉਸ ਤਰੀਕੇ ਆਪਾਂ ਪੱਟੀ ਜਿਹੜੀ ਬਣਾ ਕੇ ਤਿਆਰ ਕਰਾਂਗੇ।
इस तरह होर नवीं नवी चीज़ा सीखने वास्ते मेरे चैनल में सबसक्राइब करो, लाइक करो, शेयर करो, कमेंट के मैं जरूर दस्या करो कि कोई भी चीज़ नवी सीखनी हो मैं तुम्हें बना के दसूँगी।